10th क्लास स्टूडेंट अपनी कहानी स्टार्ट हुई हुई है, अंग संग कहानी आप काफी रीडिंग कर ली हुई है, लंबी कहानी है और जितनी कहानी पढ़ी है क्वेश्चन आंसर डिस्कस करते हैं। पहले क्वेश्चन आंसर डिस्कस करने तो पहला जो तो टेस्ट थोड़ा सब्जेक्टिव होया ना बच्चे और तुसी सबमिट भी कर पाए पर बहुत सारे बच्चे ने टाइमली सेंड नहीं किया। हुण अगे तो तुसी मेरे परसनल नंबर से सेंड करना, पंजाबी ग्रुप च सेंड नहीं करना है, ठीक है। और जिस बच्चे नूं कोई प्रॉब्लम है टाइमिंग दी जां कोई ट्यूशन्स है तां वो मैनूं परसनली मैसेज करके बेटे मैनूं अपनी प्रॉब्लम दसे। और जिहड़े क्वेश्चन सीगे अरदास दी की करां मात है उहदे विच अरदास दी अहमियत दसनी है, ना कि सिख धर्म विच अरदास दी की अहमियत है। उहदे विच कुछ एक बच्चों को कन्फ्यूजन होगी, सिख धर्म विच जिहड़ी है अरदास निराली वस्तु है, चढ़दी कला का साधन है और अरदास दी की अहमियत है कि अरदास एक लोड़ींदी वस्तु है, एक फर्ज है, उत्तर मिलना गैर जरूरी है और जन्म वेले मरण वेले दुख वेले सुख वेले हर संसारिक मौके पर अरदास की जरूरत पैंदी है। कोई भी अफसर अजिहा नहीं, अफसर लिखना है अफसर नहीं, कुछ एक बच्चों के बवा ते फफे विच फर्क नहीं है। अफसर का मतलब हुंदा ऑफिसर, अफसर का मतलब हुंदा मौका, कोई भी मौका अजिहा नहीं जिहड़ा बिना अरदास हो। और एक क्वेश्चन सी सुकरात के बारे, सुकरात दुनिया का सब तो सियाना व्यक्ति, ठीक है, उसने भी वही अरदास का कायल सी, उसने जहर का प्याला अमृत वांग पी लिया सी ते उसने भी अरदास की सी, वो प्यारे पैन देवता ते इस थां दे होर देवतियो मेरी अर्ज कबूल करो, मेरी अंदरली रूह सुंदर हो जाए ते मेरियां वारियां वस्तां इस नाल इक सुर हो जाए। ये भी आंसर तुसी चेक कर लेना बेटे। और एक लास्ट क्वेश्चन होर सी, कैदी के विहार विच की तब्दीली आई किवें, पर किवें भी दसना कि कैदी जिसनों के रोहतास के किले विच महाराजा रणजीत सिंह ने कैद किया होया सी, बच्चा ने आंसर तो दिता पर एक पार्ट का आंसर नहीं दे पाए कि वह कैद के दौरान सब नाल माड़ा व्यवहार रखता पर जदों वो अपना दुखी समा कटने लिए जाले फरोल रहा सी तां एक पोथी लगी उहदे हाथ, ये नहीं कहना किताब लगी, पुस्तक लगी, एक पोथी लगी है, उहनूं पढ़न बैठ गया तां एक तुक ते पहुंचिया, सतबख्शिंद सदा मेहरबाना सभना ते आधार। इस तुक दे नूं उहने सोचिया विचारिया कि परमात्मा एडा कृपालू दयालू है जिसनूं मैं डरौना भूत ही समझदा रहा, वह तां सदीप बख्शदा है। अजे तुक पढ़ के डूंगे वहन विच बैठ गया और अपनी गलती का एहसास होया, गलती का सच्चे दिलों पछतावा होने उसके व्यवहार में तब्दीली आई, ठीक है बच्चे। और दो पिछेत्र आए थे तुहानू, एक आया सी आग, एक आया सी आना। आना विच कारखाना तो गलत हो गया है ना, कारखाना तो खाना पिछेत्र का आएगा, दवाखाना गुसलखाना, ठीक है, समझ आ गई, रसोई खाना। और ये आना सी हरजाना है ना, सलाना जुर्माना, काफी बच्चों का ठीक होया है, शुकराना, ठीक है, आक दे तो सब ठीक है, दौड़ाक है दौड़ जमाक है ना, चलाक है तैराक है। ये थोड़ा जो तुसी टेस्ट किया ये आप टेस्ट डिस्कस कर लिया, क्योंकि डिस्कस आप क्लास ही करना सी कि जे बच्चे गलतियां हुई गलतियां दोबारा ना हो, क्योंकि जेडे वार्तक लेख है ना प्रार्थना वार्तक लेख ते एक आप लेख करना है उससे टू मार्क्स क्वेश्चन भी आने हैं ते वड्डे प्रश्न भी आने। हुण आपां गल करिए अंग संग कहानी जिन्नी कीती है ना, जिन्नी आपां पढ़ चुके हैं उहदे अकॉर्डिंग जेडे वन मार्क क्वेश्चन हो मैं तुहानूं असाइनमेंट सेंड करूंगी, तुसीं आंसर कर लेना। और जेडे टू मार्क्स क्वेश्चन ही आने हैं पेपर विच, एक वन मार्क आने एक टू मार्क्स, वड्डे प्रश्न नहीं करने, तीन लाइनां तों वध आंसर नहीं लिखना है कहानी का। फस्ट क्वेश्चन इज अपा जी फस्ट क्वेश्चन डिस्कस करिए जिन्ना चैप्टर पढ़िया, जां तां कोई बच्चा शॉर्ट स्टोरी सुना दे मैनू, क्योंकि कहानी आप अच्छी तरह पढ़ी है और तुहानू भी मैं होमवर्क भी दिता सी कि कहानी तुसी आप रीड करनी है। यस बच्चे कौन रीडिंग कर कौन बच्चे शॉर्ट स्टोरी दसेगा एक कहानी की, जिन्नी आप पढ़ी है किहड़े किहड़े पात्र ने, ते कहानी का विशा की है, केंद्री भाव की है। यस बच्चे कौन बोलेगा बेटे, हुण जिहड़े बच्चे प्रेजेंट होए आ ना बच्चे, इन्हां विच्चों छे बच्चे अजिहे ने जिन्हां दा प्रॉपर वे नाल होलीडेज होमवर्क नहीं मेरे को सबमिट होया, मैं उन्हां दे नेम ना तुहानूं ग्रुप च ही सेंड करांगी, ठीक है बच्चे। हां जी बच्चे कौन बोलेगा, माधव
कहानी शॉर्ट्स दसोगे, शॉर्ट करके कहानी की पढ़ी अपा माधव? यस बेटे कनिष्का, माधव यस बच्चे बोलो कहानी शॉर्ट करके, फिर अपा क्वेश्चन आंसर डिस्कस करिए जिन्नी पढ़ी है। हाँ बच्चे केशव, केशव हाँ कनिष्का बोलेगी। चलो बेटे कनिष्का बोल दो बेटे शॉर्ट करके स्टोरी, फिर आपका क्वेश्चन आंसर डिस्कस करिए। यस बच्चे कनिष्का, यस बच्चे अनम्यूट योर सेल्फ बेटे। नो, और कौन बोलेगा बेटे? पलक शॉर्ट स्टोरी बोलो बेटे। पलक, एनी स्टूडेंट कैन गिव आंसर बच्चे? कहानी तुम्हें समझ आई है? अंकसंग कहानी है, कहानी कार का नाम है वरियाम सिंह संधू, जिन्हें एक आर्थिक परेशानियों में घिरे हुए परिवार की कहानी दर्शाई है। यस बच्चे बोलो बेटे। बलजिंदर भूमिका, हाँ जी बच्चे भूमिका शॉर्ट स्टोरी बोलो। बिल्कुल शॉर्ट। यस मैम। मैम एक कहानी दे मुख पात्र करतार अमरीक अते महिंदर है। इस कहानी विच आर्थिक परेशानियां बारे दस्या गया है कि जिदा करतार एक शराबी हुंदा है अते ओ चलो अपन डिस्कस करते हैं जड़ी कहानी अपा पढ़ी है। ओदे कहानी दे विच मुख पात्र करतार है जो कि माड़ियां आदतों का शिकार होने करके छोटी उम्र विच ही 45 साल की उम्र विच जिंदगी तो हाथ धो बैठा है। जो उसका भोग पिया तो भोग वाले दिन सारी जिम्मेवारी नानकिया ने अमरीक दे सिते पा दिती है। हुण अमरीक दे सिते जो जिम्मेवारी पै गई तो सारा परिवार ही उस पूरी पिक्चर नूं सामने लिआंदा जो उन्होंने करतार नाल समा बिताया। उन्होंने लगता अजे भी उन्होंने जो पिता है घर का हैड है अजे भी उन्होंने अंग संग ही तुरिया फिरदा है, पर उसका जिंदगी जी उन्हें बहुत ही वधिया नहीं बिताई। एक परिवार के जो हैड हुंदा उहदे विच पिता का रोल उन्हें वधिया तरह अदा नहीं किया, क्योंकि वह अपने पिता के सिर ते अमरीक ने दादा जी के सिर ते ऐश करता रहा। बाहरों कमाई आती रही सिंगापुर तो उस कमाई नूं इह अजाई गवांदा रहा। इन्हें बच्चों की जिंदगी वाल कोई बहुता ध्यान नहीं दिता, पत्नी के अरमाना का इन्हें खून किया, पत्नी नाल बुरा व्यवहार किया और इस तो भी वध के वह करजाई बड़ा होया। बाद च उलझना खुलदिया ने उससे जान तो बाद कि उन्हें खाद ले भी पैसे कर्जा ले सी 1650 रुपए और सोसायटी के इंस्पैक्टर ने आके भोग तो 8वें दिन गल दसी है कि उन्हें 2 किश्तां बनाईया। सिर्फ लिहाज किदा किता? अमरीक का, कि वह एक सरकारी मुलाजम है, जो यक मुक्श नहीं दे सकता उस वेले नहीं दे सकता, एको किश्त नहीं दे सकता तो उन्होंने 2 किश्तां दे विच उन्हें रियायत कर दिती। हुण अमरीक सिंह नूं होर उलझना पता चलदियां ने कि इन्हें तो होर भी कर्जा लिया होया, जिहड़ी गहने पई पैली है उहदा कारण की बनिया कि भूआ की जिहड़ी अमरीक की भूआ की कुड़ी दा विआह सी उत्ते बंठण के आने लई कहा सी भैन ने ते पैसे है नहीं सी, इन्हें जमीन गहने धरी हुई है, फिर अपने 2 कुड़ियां का भी विआह कर गया औखे सौखे भावें माड़ियां आदतां का शिकार सी। इन्ने च पिता जदों चल वसिया मीनस अमरीक का दादा बाहरों कमाई आनी बंद हो गई, इन्हू हुण जिहड़ा है कामां रखना पिया, अपनी मेहनत करके कमाई करनी पई, पर इन्हें माड़ियां आदतां नहीं ना छड्डियां। जिन्ना आपां पढ़िया उहदे अकॉर्डिंग फर्स्ट क्वेश्चन है इस कहानी विच जे केड़ी घटना वापरी जिस कारण घर विच हनेरे वातावरण वर्गी चुप छाई हुई सी? ये बैक एक्सरसाइज क्वेश्चन है।
और एक्स्ट्रा क्वेश्चन भी करने हैं अपने अकॉर्डिंग। नोट करो फर्स्ट क्वेश्चन की है कि केड़े किस कारण हनेरे वातावरण वर्गी चुप छाई हुई है। रेज योर हैंड, फर्स्ट टू पैराग्राफ है जेडे उन्हां विच आंसर है। यस बेटे हरलीन आंसर बोलो बेटे, क्यों वातावरण विच हनेर वर्गी चुप छाई हुई है, हनेरे वातावरण वर्गी घर विच। यस बच्चे आशिमा, बच्चे अपन डिस्कस नहीं करांगे आंसर ते इतना गल कितना बनेगी, तुसी चैप्टर रीड किता। चलो जे डिस्कस नहीं करने आप कल की क्लास करांगे, जब तक थोड़ी पार्टिसिपेशन नहीं होगी आप क्वेश्चन आंसर डिस्कस नहीं करांगे, एदा मतलब तुहानू कहानी समझ नहीं आई। यस बच्चे की आंसर होएगा अंशिका, अंशिका आंसर बोलो बेटे, केड़ी घटना वापरी है। एक दो लाइन च तो आंसर देना, इस तो बाद आंसर नहीं देना है, कोशिश करो एकजोत, एकजोत बेटे आंसर बोलो, एकजोत केशव राघव, राघव यस बेटे राघव। मैम एक बार क्वेश्चन करना बेटे, क्वेश्चन फर्स्ट क्वेश्चन ही है बैक एक्सरसाइज, इस कहानी विच जे केड़ी घटना वापरी है जिस कारण हनेरे वातावरण वर्गी चुप छाई हुई है घर विच। ये तो बहुत इजी आंसर है, इस घर विच करतार जो कि अमरीक दा पिता सी उसकी मौत होगी, इस कारण पूरे घर विच चुपचाप छाई हुई है। यस, पर थोड़ा जा आंसर देना पड़ेगा ना, करतार इस कहानी का मुख पात्र जिसकी के शराब के नशे कारण मौत हो गई है, तो उसके लिए जो आत्मिक शांति लिए पाठ रखा गया भोग वाले दिन जो सारी जिम्मेवारी वड्डे पुत्र अमरीक से आ पई, तो इस सोग अवस्था में इस दुख की घड़ी में घर में हनेरे वातावरण वर्गी चुप छाई हुई है। ठीक है बच्चे, इस तरह टू थ्री लाइन्स आंसर देनिया। सेकंड क्वेश्चन, सोसाइटी के इंस्पेक्टर ने अमरीक सिंह नूं किस गल दी रियायत दित्ती ते क्यों। यस, ये आंसर बहुत ईजी है, तुसी कहानी सुनी है, जो सोसाइटी का इंस्पेक्टर आया उन्हें अफसोस भी प्रगट किया, अपनी जीप च आया अपने अमले दे समेत। यस, कौन बोलेगा आंसर, दक्ष। यस बेटे दक्ष आंसर बोलो बच्चे, यस बेटे बोलो बेटे आंसर, इस तरह गल नहीं बननी बच्चे। माधव माधव आंसर बोलो बेटे, चलो राघव अरोड़ा सेकंड क्वेश्चन का आंसर, आप अगे ता ही कॉन्टीन्यू करनी कहानी जिनी पढ़ी उहदे नाल अकॉर्डिंग क्वेश्चन कर लईए बेटे उहदे अकॉर्डिंगली। राघव अरोड़ा, राघव सिडाना, राघव सिडाना बच्चे आंसर बोलो कि इंस्पैक्टर ने अमरीक सिंह नूं किस गल दी रियायत कीती। रियायत का मतलब होंदा लिहाज कर लिया, उहदा पहला तो उन्हें दस्या कि किन्ना पिता ने कर्जा लिया सी, किन्ना कर्जा लिया सी, चलो जे वन मार्क क्वेश्चन भी दसना होवे किस चीज लई लिया सी। कनिष्का हरसिमरन, हाँ जी बेटे राघव, हाँ बोलो बेटे, ट्राई तो करो, अपा रीडिंग कितनी है। 9000 खाद लई। यस बेटे, अमरीक दे पिता ना, जिहड़ा अमरीक दा पिता करतार सी, उसने सोसाइटी तो 1600 रुपए खाद दे लई कर्जा लए सन। ये पैसे कानूनी रूप कर्जदार की जिहड़ी जो मौत हो गई है ना, कर्जदार जिहड़ा दुनिया तो चल वसिया उसके परिवार को यकमुश्त, यकमुश्त का मतलब इको किश्त विच यकमुश्त जमा कराने लई क्या गया। सोसाइटी के इंस्पैक्टर ने आके अठवें दिन नाले तो अफसोस किया, नाल ही यह कह दिता कि तुहानू जिहड़े 1600 रुपए खाद के लिए कर्जा लिया सी, वो तुहानू जमा कराने पैने।
ਪਰ ਜਦੋਂ ਸੋਸਾਇਟੀ ਦੇ ਇਨਸਪੈਕਟਰ ਦੇ ਸਾਹਮਣੇ ਅਮਰੀਕ ਨੇ ਕੁਛ ਰਿਆਇਤ ਦੀ ਗੱਲ ਕੀਤੀ ਤਾਂ ਉਹਨੇ ਉਹਨੂੰ ਮੌਲਤ ਦੇ ਦਿੱਤੀ। ਮੌਲਤ ਮੀਨਸ ਸਮਾਂ ਦੇ ਦਿੱਤਾ ਕਿ ਦੋ ਕਿਸ਼ਤਾਂ ਤੁਹਾਡੀਆਂ ਬਣ ਗਈਆਂ ਨੇ, ਉਹ ਵੀ ਤੇਰੇ ਤੂੰ ਮੁਲਾਜ਼ਮ ਹੈ, ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਤੈਨੂੰ ਦੋ ਕਿਸ਼ਤਾਂ ਵਿੱਚ ਪੈਸੇ ਜਮ੍ਹਾਂ ਕਰਾਉਣੇ ਪੈਣਗੇ। ਪਹਿਲੀ ਕਿਸ਼ਤ ਉਸਨੇ 15 ਦਿਨ ਦੀ ਮੌਲਤ ਦੇ ਦਿੱਤੀ, ਇੰਨਾ ਲਿਹਾਜ਼ ਕਰ ਦਿੱਤਾ। ਕਲੀਅਰ? ਤੇ ਇਹ ਰਿਆਇਤ ਵੀ ਕਿਉਂ ਕੀਤੀ ਹੈ? ਇੱਕ ਮੁਲਾਜ਼ਮ ਹੋਣ ਦੇ ਨਾਤੇ। ਕਲੀਅਰ ਹੋ ਗਿਆ ਬੇਟੇ ਕੁਸ਼ਚਨ ਦਾ ਆਨਸਰ? ਸੈਕਿੰਡ ਕੁਸ਼ਚਨ, ਸੁਸਾਇਟੀ ਦਾ ਇੰਸਪੈਕਟਰ ਭੋਗ ਤੋਂ 8ਵੇਂ ਦਿਨ ਜਦੋਂ ਘਰ ਆਇਆ ਉਹਨੇ ਅਫਸੋਸ ਕਰਦਿਆਂ ਕਿਹਾ ਕਿ ਉਸਦੇ ਪਿਤਾ ਕਰਤਾਰ ਨੇ 1650 ਰੁਪਏ ਖਾਦ ਦੇ ਲਈ ਕਰਜ਼ਾ ਲਏ ਸਨ ਤੇ ਹੁਣ ਕਰਜ਼ਦਾਰ ਦੀ ਜਿਹੜਾ ਕਰਜ਼ਾ ਲੈ ਕੇ ਚਲਾ ਗਿਆ, ਮੌਤ ਹੋ ਗਈ ਹੈ, ਉਸ ਤੋਂ ਬਾਅਦ ਪਰਿਵਾਰ ਨੂੰ ਯਕ ਮੁਸ਼ਤ ਹੀ ਪੈਸੇ ਜਮ੍ਹਾਂ ਕਰਾਉਣੇ ਪੈਣੇ ਆ। ਪਰ ਜਦੋਂ ਇਸ ਨਾਜ਼ੁਕ ਸਮੇਂ ਨੂੰ ਦੇਖਦੇ ਹੋਏ ਅਮਰੀਕ ਸਿੰਘ ਨੇ ਥੋੜ੍ਹੀ ਜਿਹੀ ਰਿਆਇਤ ਦੀ ਗੱਲ ਕੀਤੀ ਹੈ ਕਿ ਸਮਾਂ ਤਾਂ ਦੇਖੋ ਕੀ ਹੈ, ਅਜੇ ਤਾਂ ਭੋਗ ਹੀ ਪਿਆ, ਅਜੇ ਤਾਂ 8 ਦਿਨ ਹੋਏ ਆ ਪਿਤਾ ਗਏ ਨੂੰ। ਫਿਰ ਉਹਨੇ ਰਿਆਇਤ ਕੀਤੀ ਕਿ ਉਹ ਚਲੋ ਦੋ ਕਿਸ਼ਤਾਂ ਵਿੱਚ ਪੈਸੇ ਜਮ੍ਹਾਂ ਕਰਾ ਦੇਵੇ। ਪਹਿਲੀ ਕਿਸ਼ਤ 15 ਦਿਨਾਂ ਦੀ ਮੌਲਤ ਦਿੱਤੀ ਹੈ, ਠੀਕ ਹੈ, ਤੇ ਦੂਸਰੀ ਕਿਸ਼ਤ ਲਈ ਵੀ ਅਗਲੇ 15 ਦਿਨਾਂ ਜਮ੍ਹਾਂ ਕਰਾਉਣੇ ਪੈਣਗੇ। ਅਗਲਾ ਕੁਸ਼ਚਨ ਹੈ, ਕਰਤਾਰ ਸਿੰਘ ਦੀ ਛੋਟੀ ਉਮਰ ਦੁਨੀਆਂ ਤੋਂ ਤੁਰ ਜਾਣ ਦਾ ਕੀ ਕਾਰਨ ਸੀ? ਇਹ ਤਾਂ ਤੁਹਾਨੂੰ ਸਭ ਨੂੰ ਪਤਾ ਲੱਗ ਹੀ ਗਿਆ ਨਾ ਕਹਾਣੀ ਪੜ੍ਹ ਕੇ, ਕੀ ਕਾਰਨ ਸੀ ਬੇਟੇ? ਯੈਸ ਬੇਟੇ, ਆਨਸਰ ਬੋਲੋ, ਕੀ ਕਾਰਨ ਸੀ ਕਰਤਾਰ ਸਿੰਘ ਦੇ ਇਸ ਦੁਨੀਆਂ ਤੋਂ ਛੋਟੀ ਉਮਰ 'ਚ ਹੀ? ਛੋਟੀ ਉਮਰ ਮੀਨਸ ਕਿੰਨੀ ਉਮਰ 'ਚ ਚਲਾ ਗਿਆ ਉਹ? ਅੰਸ਼ਿਕਾ, ਆਸ਼ਿਮਾ, ਬਲਜਿੰਦਰ, ਯੈਸ ਬੇਟੇ, ਆਨਸਰ ਬੋਲੋ। 2-3 ਲਾਈਨਸ ਤੋਂ ਵੱਧ ਆਨਸਰ ਦੇਣਾ ਵੀ ਨਹੀਂ ਆਪਾਂ, ਸਾਰੇ ਆਨਸਰ ਬੇਟੇ ਭੂਮਿਕਾ ਨੇ ਨਹੀਂ ਬੋਲਣੇ ਬੱਚੇ, ਬਾਕੀ ਬੱਚਿਆਂ ਨੇ ਵੀ ਕਹਾਣੀ ਸੁਣੀ ਹੈ, ਠੀਕ ਹੈ, ਸਭ ਬੱਚੇ ਆਨਸਰ ਬੋਲੋ। ਇਹ ਤਾਂ ਆਪਣੀ ਲੈਂਗੁਏਜ 'ਚ ਆਨਸਰ ਦੇਣੇ ਆ, ਤੁਹਾਡੀ ਆਪਣੀ ਸੈਲਫ ਫਰੇਮਿੰਗ, ਕਹਾਣੀ ਤੁਸੀਂ ਪੜ੍ਹੀ ਹੈ। ਯੈਸ ਬੇਟੇ, ਇਹ ਤਾਂ ਆਨਸਰ ਈਜ਼ੀ ਹੈ। ਮਾਧਵ ਬੋਲੋ ਬੱਚੇ ਆਨਸਰ। ਮਾਧਵ, ਉਹ ਆਪਣੀ ਜ਼ਿੰਦਗੀ ਤੋਂ ਹਾਰ ਮਾਨ ਮਾਨ ਬੈਠਾ ਸੀ ਅਤੇ ਉਹ ਉਸਨੇ ਨਿੱਕੀ ਜਿਹੀ ਉਮਰ 40 ਸਾਲ ਦੀ ਉਮਰ ਵਿੱਚ ਉਹ ਚੱਲ ਵਸਿਆ ਸੀ। ਕਿਉਂ ਕਰ ਗਿਆ ਸੀ ਬੇਟੇ, ਕਾਰਨ ਕੀ ਬਣਿਆ? ਉਸ ਦਾ ਜ਼ਿੰਦਗੀ ਉੱਤੇ ਵਿਸ਼ਵਾਸ ਉੱਠ ਗਿਆ ਸੀਗਾ। ਹਾਂ ਬੱਚੇ, ਉਸ ਦਾ ਆਪਣੀ ਜ਼ਿੰਦਗੀ ਉੱਤੇ ਵਿਸ਼ਵਾਸ ਉੱਠ ਗਿਆ ਸੀਗਾ। ਨੋ ਬੇਟੇ, ਇਹ ਤਾਂ ਆਪਾਂ ਪੜਿਆ ਹੀ ਨਹੀਂ ਹੈ। ਵੀ ਬੱਚੇ, ਕਰਤਾਰ ਸਿੰਘ ਕਿਸ ਕਾਰਨ ਗਿਆ ਜ਼ਿੰਦਗੀ ਤੋਂ? ਕਰਤਾਰ ਸਿੰਘ ਸ਼ਰਾਬ ਪੀਂਦਾ ਆਦੀ ਸੀ। ਕਰਤਾਰ ਸਿੰਘ ਸ਼ਰਾਬ ਬਹੁਤ ਪੀਂਦਾ ਸੀ ਜਿਸ ਕਾਰਨ ਉਸ, ਜੋ ਕਿ ਉਸਦਾ ਮੌਤ ਦਾ ਕਾਰਨ ਬਣਿਆ। ਉਸਦੀ ਮੌਤ ਦਾ ਕਾਰਨ ਹੀ ਬਣਿਆ? ਸਿਰਫ ਸ਼ਰਾਬ ਹੀ ਨਹੀਂ ਸੀ ਪੀਂਦਾ, ਅੱਗੇ ਜਾ ਕੇ ਜਦੋਂ ਉਲਝਣਾਂ ਖੁੱਲਦੀਆਂ ਨੇ ਕਿ ਉਹ ਅਫੀਮ ਵੀ ਖਾਂਦਾ ਸੀ, ਨਸ਼ਿਆਂ ਵਾਲੇ ਬਹੁਤ ਸਾਰੇ ਪਦਾਰਥਾਂ ਦਾ ਸੇਵਨ ਕਰਦਾ ਸੀ ਤੇ ਹਰ ਸਮੇਂ ਗੁੜਤ ਚ ਹੋਇਆ ਰਹਿੰਦਾ ਸੀ। ਸ਼ਰਾਬ ਦੇ ਨਸ਼ੇ ਵਿੱਚ ਕਈ ਤਰ੍ਹਾਂ ਦੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਦਾ ਸੀ ਜਿਸ ਕਾਰਨ ਉਹ ਜ਼ਿੰਦਗੀ ਤੋਂ ਹੱਥ ਧੋ ਬੈਠਾ ਤੇ ਛੋਟੀ ਉਮਰ ਵਿੱਚ ਹੀ 45 ਸਾਲ ਦੀ ਉਮਰ ਵਿੱਚ ਹੀ ਇਸ ਦੁਨੀਆਂ ਤੋਂ ਚੱਲ ਵਸਿਆ। ਕਲੀਅਰ? ਕਰਤਾਰ ਜੋ ਕਿ ਅਮਰੀਕ ਦਾ ਪਿਤਾ ਸੀ, ਜਿਸ ਨੂੰ ਕਿ ਸ਼ਰਾਬ ਦੀ ਮਾੜੀ ਆਦਤ ਸੀ, ਜੋ ਕਿ ਆਪਣੇ ਪਿਤਾ ਤੋਂ ਭੇਜੇ ਪੈਸਿਆਂ ਦੇ ਨਾਲ ਨਸ਼ਿਆਂ ਦੇ ਵਿੱਚ ਹੀ ਰੋੜ ਦਿੰਦਾ ਸੀ। ਜਿਹੜਾ ਪਿਤਾ ਸੀ ਉਸਦਾ ਸਿੰਗਾਪੁਰ ਤੋਂ ਪੈਸੇ ਭੇਜਦਾ ਰਹਿੰਦਾ, ਇਹ ਨਸ਼ਿਆਂ ਵਿੱਚ ਹੀ ਗਵਾ ਦਿੰਦਾ ਤੇ ਐਸਾ ਸ਼ਰਾਬ ਦਾ ਆਦੀ ਹੋਇਆ ਕਿ ਇੱਕ ਦਿਨ ਸ਼ਰਾਬ ਦੇ ਨਸ਼ੇ ਵਿੱਚ ਹੀ ਗੁੱਟ ਪਿਆ। ਜਗੀਰ ਕੌਰ ਨੇ ਜਗਾਇਆ ਜਦੋਂ ਜਾ ਕੇ ਬੇਹੋਸ਼ ਪਿਆ ਸੀ। ਆਪਾਂ ਤਾਂ ਆਨਸਰ 2-3 ਲਾਈਨ 'ਚ ਦੇਣਾ ਕਿ ਕਾਰਨ ਕੀ ਬਣਿਆ। ਕਰਤਾਰ ਸਿੰਘ ਦੀ ਮੌਤ ਦਾ ਕਾਰਨ ਸ਼ਰਾਬ ਨਸ਼ਿਆਂ ਦਾ ਬੁਰੀ ਤਰ੍ਹਾਂ ਸੇਵਨ ਕਰਨਾ। ਸ਼ਰਾਬ ਦੀ ਆਦਤ ਸੀ ਉਹਨੂੰ, ਆਦੀ ਸੀ, ਇਸ ਤੋਂ ਇਲਾਵਾ ਅਫੀਮ ਖਾਂਦਾ ਸੀ, ਨਸ਼ੇ ਹੋਰ ਨਸ਼ੀਲੇ ਪਦਾਰਥ ਦਾ ਸੇਵਨ ਕਰਦਾ ਸੀ, ਜਿਸ ਕਾਰਨ ਉਹ ਛੋਟੀ ਉਮਰ ਵਿੱਚ ਹੀ 45 ਸਾਲ ਦੀ ਉਮਰ ਵਿੱਚ ਹੀ ਇਸ ਦੁਨੀਆਂ ਤੋਂ ਤੁਰ ਗਿਆ, ਚਲਿਆ ਗਿਆ। ਔਰ ਕਾਰਨ ਕੀ ਬਣਿਆ? ਨਸ਼ੇ। ਅਗਲਾ ਕੁਸ਼ਚਨ ਹੈ, ਬਚਪਨ ਵਿੱਚ ਅਮਰੀਕ ਸਿੰਘ ਕਿਉਂ ਜੇ ਬਾਪ ਦੀ ਕਲਪਨਾ ਕਰਦਾ ਹੈ? ਕਿਉਂ? ਇਹ ਵੀ ਆਪਾਂ ਰੀਡ ਕਰ ਚੁੱਕੇ ਹਾਂ। ਕਿਉਂ ਜੇ ਬਾਪ ਦੀ ਉਸਨੇ ਕਲਪਨਾ ਕੀਤੀ ਹੈ? ਯੈਸ ਬੇਟੇ, ਕਿਉਂ ਜੇ ਪਿਤਾ ਦੀ ਕਲਪਨਾ ਕੀਤੀ ਸੀ ਉਸਨੇ? ਬਲਜਿੰਦਰ ਬੋਲੋ ਬੇਟੇ ਆਨਸਰ। ਉਹ ਚਾਹੁੰਦਾ ਸੀ ਕਿਉਂ ਜਾਂ ਮੇਰਾ ਪਿਤਾ ਹੋਵੇ। ਜਦੋਂ ਉਸਦਾ ਪਿਤਾ ਚੱਲ ਵਸਿਆ ਨਾ, ਉਹਨੂੰ ਬਚਪਨ ਯਾਦ ਆਉਂਦਾ ਜਦੋਂ ਉਸਦਾ ਪਿਤਾ ਉਂਗਲ ਫੜ ਕੇ
ਉਸਨੂੰ ਪਹਿਲੀ ਵਾਰ ਸਕੂਲ ਦਾਖਲ ਕਰਾਉਣ ਲਈ ਗਿਆ ਸੀ ਤੇ ਮੁਲਕ ਰਾਜ ਮਾਸਟਰ ਨੇ ਕੀ ਕਿਹਾ ਸੀ, ਆ ਜਾ ਬਈ ਆ ਜਾ, ਤੂੰ ਵੀ ਲੰਘ ਗਿਆ, ਤੇਰਾ ਪਿਤਾ ਵੀ ਇੱਥੇ ਪੜ੍ਹਿਆ ਸੀ ਕਰਤਾਰ ਤੇ ਤੂੰ ਵੀ ਪੜ੍ਹਨਾ, ਦੇਖ ਹੋਰ ਵੀ ਬਹੁਤ ਸਾਰੇ ਬੱਚੇ ਆਏ ਆ। ਉਹਨੂੰ ਜਦੋਂ ਇਹ ਯਾਦ ਆਉਂਦਾ ਤੇ ਹੋਰ ਕਿਹੜੀਆਂ ਗੱਲਾਂ ਆਪਣੇ ਪਿਤਾ ਦਾ, ਉਹਨੇ ਕਿਉਂ ਜਾ ਪਿਤਾ ਸਿਰਜਣਾ ਚਾਹਿਆ ਸੀ ਬਚਪਨ ਵਿੱਚ। ਯੈਸ ਬੇਟੇ, ਬੱਚੇ ਬੋਲਿਆ ਕਰੋ ਆਂਸਰ, ਅੱਗੋਂ ਆਪਾਂ ਤਾਂ ਹੀ ਰੀਡਿੰਗ ਕਰਾਂਗੇ। ਕਨਿਸ਼ਕਾ ਕੀ ਹੋਏਗਾ ਬੇਟੇ ਆਂਸਰ ਇਹਦਾ, ਕਿਉਂ ਜੇ ਪਿਤਾ ਦੀ ਉਹਨੇ ਕਲਪਨਾ ਕੀਤੀ ਹੈ ਤੇ ਕਿਉਂ, ਕਿ ਉਸਦਾ ਪਿਤਾ ਉਹਨੂੰ ਪਿਆਰ ਕਰਦਾ ਸੀ ਕਿ ਨਹੀਂ ਸੀ ਕਰਦਾ। ਹਾਂਜੀ ਬੇਟੇ ਕਨਿਸ਼ਕਾ ਬੋਲੋ ਬੱਚੇ ਆਂਸਰ। ਕਨਿਸ਼ਕਾ ਤੇ ਆਪਣਾ ਕਨੈਕਸ਼ਨ ਦੇਖੋ, ਤੁਸੀਂ ਅਨਮਿਊਟ ਕਰੋ ਬੱਚੇ ਆਪਣੇ ਆਪ ਨੂੰ। ਚਲੋ ਭੂਮਿਕਾ ਬੋਲੋ ਆਂਸਰ, ਬਾਕੀ ਬੱਚਿਆਂ ਦੀ ਕੋਈ ਪਾਰਟਿਸਿਪੇਸ਼ਨ ਨਹੀਂ ਹੈ ਕਲਾਸ ਚ। ਮੈਮ ਉਹ ਸੋਚਦਾ ਸੀ ਕਿ ਉਸਦਾ ਪਿਤਾ ਚਿੱਟੀ ਦਾੜੀ ਵਾਲਾ ਅਤੇ ਚਿੱਟੇ ਬਾਲਾਂ ਵਾਲਾ ਹੋਵੇ, ਜੋ ਕਿ ਬਹੁਤ ਸਮਝਦਾਰ ਅਤੇ ਸੂਝਵਾਨ ਗੱਲਾਂ ਕਰੇ। ਵੈਰੀ ਗੁੱਡ, ਵੈਰੀ ਗੁੱਡ। ਜਿਹੜਾ ਇਸ ਕਹਾਣੀ ਦਾ ਪਾਤਰ ਹੈ ਅੰਗ ਸਿੰਘ, ਕਹਾਣੀ ਦਾ ਪਾਤਰ ਅਮਰੀਕ, ਬਚਪਨ ਵਿੱਚ ਆਪਣੇ ਬਾਪੂ ਨੂੰ ਬਹੁਤ ਹੀ ਪਿਆਰ ਕਰਦਾ, ਪਰ ਉਸਦਾ ਬਾਪੂ ਵੀ ਉਸਨੂੰ ਬਹੁਤ ਪਿਆਰ ਕਰਦਾ ਤੇ ਉਸਦੀ ਸਰੀਰਕ ਬਣਤਰ ਅਜਿਹੀ ਜਾਪਦੀ ਹੈ, ਜਦੋਂ ਦੋਨੋਂ ਤੁਰੇ ਚੱਲ ਜਾਂਦੇ ਆ ਤਾਂ ਲੋਕ ਕੀ ਕਹਿੰਦੇ ਆ, ਵੱਡਾ ਤੇ ਛੋਟਾ ਭਰਾ ਤੁਰਿਆ ਜਾਂਦੇ ਆ, ਉਹ ਨੌਜਵਾਨ ਹੀ ਜਾਪਦਾ ਨਾ। ਜਦੋਂ ਲੋਕੀ ਅਜਨਬੀ ਲੋਕ ਜਦੋਂ ਉਹਨਾਂ ਦੋਨਾਂ ਨੂੰ ਦੇਖਦੇ ਤਾਂ ਉਹਨਾਂ ਨੂੰ ਛੋਟਾ ਤੇ ਵੱਡਾ ਭਰਾ ਕਹਿੰਦੇ ਆ, ਪਰ ਉਹਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਅਮਰੀਕ ਨੂੰ, ਅਮਰੀਕ ਨੂੰ ਆਪਣਾ ਪਿਤਾ ਉਹਨੇ ਕੀ ਲੱਗਦਾ, ਉਸਦੀ ਨਜ਼ਰ ਵਿੱਚ ਪਿਓ ਹੈ ਜਿਹੜਾ, ਪਿਤਾ ਜਿਹੜਾ, ਉਹ ਸਮਝਦਾਰ ਸਿਆਣਾ ਢੋਲੀ ਦਾੜੀ ਵਾਲਾ ਹੋਣਾ ਚਾਹੀਦਾ ਹੈ। ਇਸ ਵਿੱਚ ਕਨਿਸ਼ਕਾ ਰਿਪੀਟ ਕਰੋ ਆਂਸਰ। ਕਨਿਸ਼ਕਾ ਕਲੀਅਰ ਹੋ ਗਿਆ ਬੇਟੇ? ਨੈਕਸਟ ਕੁਸ਼ਚਨ ਹੈ, ਅਮਰੀਕ ਦੇ ਦਾਦੇ ਨੇ ਗਹਿਣੇ ਪਈ ਪੈਲੀ ਨੂੰ ਕਿਵੇਂ ਛੁੜਾਇਆ, ਇਹ ਵੀ ਆਪਾਂ ਡਿਸਕਸ ਕਰ ਚੁੱਕੇ ਹਾਂ, ਲੈਸਨ ਪੜ੍ਹ ਚੁੱਕੇ ਹਾਂ ਇੱਥੋਂ ਤੱਕ। ਅਮਰੀਕ ਦੇ ਦਾਦੇ ਨੇ ਗਹਿਣੇ ਪਈ ਪੈਲੀ ਨੂੰ ਕਿਵੇਂ ਛੁੜਾਇਆ, ਜਦੋਂ ਗਹਿਣੇ ਪਹਿਲੀ ਪੈਲੀ ਪਈ ਹੋਈ ਸੀ ਗਹਿਣੇ, ਜਦੋਂ ਕਰਤਾਰ ਜਿਉਂਦਾ ਸੀ, ਜਦੋਂ ਦਾਦਾ ਵੀ ਜਿਉਂਦਾ ਸੀ, ਤੇ ਉਹ ਇਸ ਮਕਸਦ ਲਈ ਅਮਰੀਕਾ ਸਿੰਗਾਪੁਰ ਗਿਆ ਸੀ ਪੈਸਾ ਕਮਾਉਣ ਦੇ ਲਈ। ਯੈਸ, ਉਹਨੇ ਕਿਵੇਂ ਛੁੜਾਈ ਸੀ? ਇਸ ਕਹਾਣੀ ਵਿੱਚ ਕਰਤਾਰ ਦਾ ਪਿਤਾ, ਅਮਰੀਕ ਦਾ ਦਾਦਾ, ਜੋ ਕਿ ਮਿਹਨਤ ਕਰਨ ਵਾਲਾ ਇਨਸਾਨ ਸੀ, ਥੋੜ੍ਹਾ ਸਮਾਂ ਪਿੰਡ ਵਿੱਚ ਰਿਹਾ ਅਤੇ ਮਿਹਨਤ ਕਰਨ ਦੇ ਲਈ, ਖੂਬ ਕਮਾਈ ਕਰਨ ਦੇ ਲਈ ਸਿੰਗਾਪੁਰ ਚਲਾ ਗਿਆ। ਉੱਥੇ ਉਹ ਸਖ਼ਤ ਮਿਹਨਤ ਕਰਦਾ ਰਿਹਾ, ਸਖ਼ਤ ਮਿਹਨਤ ਕਰਕੇ ਉਹਨੇ 2-4 ਸਾਲ ਬਾਅਦ ਗੇੜਾ ਮਾਰਦਾ ਅਤੇ ਉਸਨੇ ਗੇੜਾ ਮਾਰ ਕੇ ਕਮਾਈ ਕਰਕੇ ਜਿਹੜੀ ਗਹਿਣੇ ਪਈ ਜ਼ਮੀਨ ਸੀ, ਉਹ ਹੌਲੀ ਹੌਲੀ ਕਰਕੇ ਸਾਰੀ ਜ਼ਮੀਨ ਛੁਡਵਾ ਲਈ। ਸਿਆਣਪ ਇਹਦੇ 'ਚ ਹੀ ਹੈ ਨਾ, ਜੇ ਆਪਾਂ ਗਹਿਣੇ ਰੱਖੀਏ ਜ਼ਮੀਨ, ਕਿਉਂਕਿ ਦਾਦੇ ਨੇ ਆਪਣੀਆਂ ਜਦੋਂ ਕੁੜੀਆਂ ਵਿਆਹਣੀਆਂ ਸੀ, ਮੀਨਸ ਕਰਤਾਰ ਦੀਆਂ ਭੈਣਾਂ ਜਦੋਂ ਵਿਆਹਣੀਆਂ ਸੀ, ਉਦੋਂ ਗਹਿਣੇ ਜ਼ਮੀਨ ਰੱਖਣੀ ਪਈ ਹੋਏਗੀ, ਜ਼ਮੀਨ ਖਰੀਦਣ ਲਈ ਗਹਿਣੇ ਰੱਖਣੀ ਪਈ ਹੋਏਗੀ ਕਿ ਖੇਤੀ ਲਈ ਹੋਰ ਜ਼ਮੀਨ ਖਰੀਦਣੀ, ਕੋਈ ਵੀ ਕਾਰਨ ਬਣਿਆ, ਉਹਨੇ ਕੀ ਕੀਤਾ, ਉਹਨੇ ਫਜ਼ੂਲ ਖਰਚੀ ਨਹੀਂ ਸੀ ਕੀਤੀ। ਅਮਰੀਕ ਦਾ ਦਾਦਾ ਸਿੰਗਾਪੁਰ ਚਲਾ ਗਿਆ, ਉੱਥੇ ਜਾ ਕੇ ਉਹਨੇ ਸਖ਼ਤ ਮਿਹਨਤ ਕੀਤੀ, ਸਖ਼ਤ ਮਿਹਨਤ ਕਰਕੇ ਉਹਨੇ 2-4 ਸਾਲ ਬਾਅਦ ਗੇੜਾ ਮਾਰਦਾ ਰਿਹਾ ਤੇ ਹੌਲੀ ਹੌਲੀ ਕਰਕੇ ਕੀਤੀ ਕਮਾਈ ਦੇ ਨਾਲ ਉਸਨੇ ਪੈਸੇ ਜੋੜ ਕੇ ਗਹਿਣੇ ਧਰੀ ਜ਼ਮੀਨ ਛੁਡਵਾ ਲਈ ਸੀ। ਕਲੀਅਰ ਹੈ ਬੇਟੇ? ਹੁਣ ਆਪਾਂ ਅੱਗੋਂ ਰੀਡਿੰਗ ਕਰੀਏ ਕਿ ਅੱਗੋਂ ਅਮਰੀਕ ਕੀ ਉਲਝਣਾ ਦੱਸਦਾ ਕਿ ਕਿਸ ਤਰ੍ਹਾਂ ਹੋਰ ਗਹਿਣੇ ਜ਼ਮੀਨ ਕਿਉਂ ਰੱਖੀ, ਕਿ ਉਸਦੀ ਭੂਆ ਦੀਆਂ ਕੁੜੀਆਂ ਦਾ ਜਦੋਂ ਵਿਆਹ ਸੀ, ਕਿਹਦੀਆਂ ਭੂਆ ਦੀਆਂ ਕੁੜੀਆਂ ਦਾ, ਅਮਰੀਕ ਦੀਆਂ, ਮੀਨਸ ਕਰਤਾਰ ਦੀ ਭੈਣ ਦੀਆਂ ਕੁੜੀਆਂ ਦਾ ਵਿਆਹ ਸੀ, ਤੇ ਭਰਾ ਨੇ ਤਾਂ ਨਾਨਕੀ ਛੱਕ ਲੈ ਕੇ ਜਾਣੇ ਆ, ਭਾਵੇਂ ਭਰਾ ਸ਼ਰਾਬੀ ਕਿਉਂ ਨਾ ਹੋਵੇ, ਉਹਨੇ ਉਸ ਲਈ ਵੀ ਗਹਿਣੇ ਜ਼ਮੀਨ ਰੱਖੀ। ਹੁਣ ਇੱਥੋਂ ਆਪਾਂ ਰੀਡਿੰਗ ਕਰਦੇ ਹਾਂ, ਜਦੋਂ ਅਮਰੀਕ ਸਾਰੀਆਂ ਗੱਲਾਂ ਨੂੰ ਸੋਚਦਾ, ਪਹਿਲੇ 5 ਕੁਸ਼ਚਨ ਤੁਹਾਡੇ ਡਿਸਕਸ ਹੋ ਗਏ ਆ, ਇਹ ਤੁਸੀਂ ਆਪਣੀ ਨੋਟਬੁੱਕ ਤੇ ਕਰਨੇ ਆ, ਔਰ 1 ਮਾਰਕ ਕੁਸ਼ਚਨ ਦੀ ਮੈਂ ਅਸਾਈਨਮੈਂਟ ਭੇਜਾਂਗੀ, ਕਿਉਂਕਿ 1 ਮਾਰਕ ਕੁਸ਼ਚਨ ਵੀ, 2-2 ਕੁਸ਼ਚਨ ਮਿਲਾ ਕੇ ਵੀ ਕੁਸ਼ਚਨ ਬਣਦਾ, ਠੀਕ ਹੈ? ਅੱਗੇ ਦੇਖੋ, ਆਪਾਂ ਰੀਡਿੰਗ ਕਿੱਥੋਂ ਸਟਾਰਟ ਕਰਨੀ ਹੈ ਕਿ ਜਦੋਂ ਉਹਨੂੰ ਅਸੀਂ ਭੈਣ ਨੇ ਦੋਹਾਂ ਕੁੜੀਆਂ ਦਾ ਭੈਣ ਨੇ ਵਿਆਹ ਇਕੱਠਾ ਰੱਖ ਲਿਆ ਤੇ ਭਰਾ ਨੂੰ ਬੰਨ ਠਣ ਕੇ ਆਉਣ ਲਈ ਕਿਹਾ, ਵਾਹੀਆਂ ਵਿੱਚੋਂ ਬਚਦਾ ਕੁਛ ਨਹੀਂ ਸੀ, ਪੇ ਦੇਖ ਲਓ ਬੇਟੇ,
ਕਰਤਾਰ ਸਿੰਘ ਜਿਸ ਦਿਨ ਦਾ ਖਤ ਆਇਆ ਸੀ ਖਿਜਿਆ ਖਿਜਿਆ ਰਹਿਣ ਲੱਗ ਪਿਆ ਕਿ ਹੁਣ ਵਿਆਹ ਦਾ ਪ੍ਰਬੰਧ ਹੋਣਾ ਕਿਵੇਂ ਹੈ। ਸ਼ਾਹੋਂ ਤੋਂ ਪੁੱਛਿਆ ਤਾਂ ਵਿਆਹ ਜੀ ਬੜਾ ਦੱਸਦੇ ਸਨ, ਕਹਿੰਦੇ ਵਿਆਹ ਜੀ ਬੜਾ, ਇੱਕ ਭੈਣ ਦਾ ਇੱਕੋ ਭਰਾ ਸੀ, ਕਹਿੰਦੇ ਭੈਣ ਦਾ ਭਰਾ ਵੀ ਇੱਕੋ ਹੀ ਹੈ ਭਾਵੇਂ ਸ਼ਰਾਬੀ ਹੈ, ਪਰ ਹੁਣ ਨਾਨਕੀ ਛੱਕ ਤਾਂ ਲੈ ਕੇ ਜਾਣਾ ਹੀ ਜਾਣਾ, ਕਿਉਂਕਿ ਕੁੜੀਆਂ ਰੋਜ਼ ਥੋੜ੍ਹੀ ਵਿਆਹੀਆਂ ਜਾਣੀਆਂ ਨੇ, ਇਹ ਤਾਂ ਰਿਸ਼ਤਾ ਬਣਿਆ ਹੀ ਐਸੇ ਕਰਕੇ ਹੋਇਆ ਕਿ ਜਿਹੜੇ ਨਾਨਕੇ ਨੇ ਉਹਨਾਂ ਨੇ ਜਦੋਂ ਭੈਣ ਦੇ ਘਰ ਕੁੜੀ ਜਾਂ ਮੁੰਡੇ ਦਾ ਵਿਆਹ ਹੋਵੇ ਤਾਂ ਬੰਨ ਠਣ ਕੇ ਜਾਣਾ ਹੁੰਦਾ। ਭਰਾ ਵੀ ਤੇ ਨਾਲ ਜਗੀਰ ਕੌਰ ਨੇ ਵੀ ਜਾਣਾ ਸੀ। ਫਿਰ ਜਗੀਰ ਕੌਰ ਨੂੰ ਕੀ ਕਿਹਾ ਕਰਤਾਰ ਨੇ ਕਿ ਹੋਰ ਗੱਲ ਨੀ ਬੰਦੇ ਤਾਂ ਆਪਣੀਆਂ ਟੁੰਮਾਂ ਦੇ ਦੇ, ਟੁੰਮਾਂ ਮੰਗੀਆਂ ਉਹਦੇ ਤੋਂ, ਟੁੰਮਾਂ ਮੀਨਸ ਵਾਲੀਆਂ ਮੰਗੀਆਂ, ਪਰ ਉਸਨੇ ਦੇਣ ਤੋਂ ਇਨਕਾਰ ਕੀਤਾ ਤਾਂ ਕੀ ਕੀਤਾ ਉਸਨੇ ਅੱਗੇ, ਉਹਨੇ ਅੱਗੋਂ ਬੋਲ ਕਬੋਲ ਬੋਲੇ ਨਾ ਕਿ ਅੱਗੇ ਤੂੰ ਸਾਰਾ ਗਹਿਣਾ ਖਾ ਲਿਆ ਹੈ। ਕਿ ਹੁਣ ਇਹ ਵੀ ਅਮਰੀਕ ਨੂੰ ਸਮਝ ਨਹੀਂ ਸੀ ਆ ਰਹੀ ਕਿ ਮਾਂ ਗਹਿਣੇ ਨਾ ਦੇ ਕੇ ਮਾੜੀ ਕਰ ਰਹੀ ਸੀ, ਪਿਓ ਗਹਿਣੇ ਮੰਗ ਕੇ ਮਾੜੀ ਕਰ ਰਿਹਾ ਸੀ। ਅਮਰੀਕ ਸਾਰਾ ਕੁਝ ਉਸ ਸੀਨ ਨੂੰ ਯਾਦ ਕਰ ਰਿਹਾ ਜਦੋਂ ਉਸਨੇ ਮਾਂ ਨੂੰ ਇਸ ਬਦਲੇ ਕੁੱਟਿਆ ਸੀ। ਹੁਣ ਉਸ ਪਿਤਾ ਦੇ ਜਾਣ ਤੋਂ ਬਾਅਦ ਪੂਰੀ ਪਿਕਚਰ ਘੁੰਮ ਰਹੀ ਹੈ। ਆਪਾਂ ਡੇ ਬਿਫੋਰ ਯੈਸਟਰਡੇ ਵੀ ਇਹੀ ਕਹਾਣੀ ਚ ਪੜਿਆ ਸੀ ਕਿ ਉਹ ਫਲੈਸ਼ ਬੈਕ ਘੁੰਮ ਰਿਹਾ, ਬੈਕਗਰਾਉਂਡ ਚੱਲ ਰਹੀ ਹੈ ਕਹਾਣੀ। ਕੀ ਕੀਤਾ ਉਹਨੇ ਜਦੋਂ ਇਹ ਗੱਲ ਬਣ ਰਹੀ ਸੀ ਤਾਂ ਉਸੀ ਅੱਖ ਲੱਗ ਗਈ। ਭੂਆ ਦੀਆਂ ਕੁੜੀਆਂ ਦੇ ਵਿਆਹ ਨਜਿੱਠੇ ਗਏ ਸਨ, 10 ਵਿੱਚੋਂ 2 ਕਿੱਲੇ ਜ਼ਮੀਨ ਧਰ ਦਿੱਤੇ ਸੀ, ਹੁਣ 10 ਕਿੱਲੇ ਜ਼ਮੀਨ ਦਾ ਮਾਲਕ ਸੀ। ਹੁਣ ਵਨ ਮਾ ਕੁਸ਼ਚਨ ਕੀ ਹੈ, 10 ਕਿੱਲੇ ਜ਼ਮੀਨ ਦਾ ਮਾਲਕ ਸੀ ਪਰ 10 ਕਿੱਲੇ ਜ਼ਮੀਨ ਵਿੱਚੋਂ 2 ਕਿੱਲੇ ਉਹਨੇ ਇੱਥੇ ਜ਼ਮੀਨ ਗਹਿਣੇ ਧਰ ਦਿੱਤੇ ਸੀ, ਤੇ ਟੁੰਮਾ ਨਾ ਦੇਣ ਦੇ ਬਦਲੇ ਉਸਨੇ ਆਪਣੀ ਪਤਨੀ ਜਗੀਰ ਕੌਰ ਨੂੰ ਕੁੱਟਿਆ ਵੀ ਸੀ। ਕਹਿੰਦਾ ਉਹ ਸ਼ਰਾਬ ਨਾਲ ਗੁੱਟ ਕਰ ਆਉਂਦਾ, ਫਿਰ ਉਹ ਅਫੀਮ ਵੀ ਖਾਣੀ ਸ਼ੁਰੂ ਕਰ ਦਿੱਤੀ, ਆਦਤਾਂ ਦਾ ਗੁਲਾਮ ਹੁੰਦਾ ਗਿਆ। ਘਰਦਿਆਂ ਤੇ ਰਿਸ਼ਤੇਦਾਰਾਂ ਦੇ ਸਮਝਾਉਣ ਤੇ ਕਿ ਕੋਸ਼ਿਸ਼ ਕੀਤੀ, ਸਮਝਾਇਆ ਬੁਝਾਇਆ ਕਿ ਛੱਡ ਦੇਵੇ, ਪਰ ਐਸਾ ਅਮਲ ਪਿਆ ਕਿ ਉਸਨੇ ਉਸਦੇ ਹੱਡਾਂ ਵਿੱਚ ਰਚ ਗਿਆ ਇਹ, ਉਹ ਛੱਡ ਹੀ ਨਹੀਂ ਪਿਆ। ਵਹਿੰਦਿਆਂ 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 ਮੀਨਸ ਵੇਖਦਿਆਂ ਵੇਖਦਿਆਂ ਕਈ ਸਾਲਾਂ ਵਿੱਚ ਉਸਦਾ ਪਿਤਾ ਨਸ਼ਾ ਕਰਕੇ ਬੁੱਢਾ ਨਜ਼ਰ ਆਉਣ ਲੱਗ ਪਿਆ। ਪਹਿਲਾਂ ਉਹਨੇ ਸੋਚਿਆ ਸੀ ਅਮਰੀਕ ਸਿੰਘ ਨੇ ਕਿ ਮੇਰਾ ਪਿਤਾ ਧੋਲੀ ਦਾੜੀ ਵਾਲਾ ਨਜ਼ਰ ਆਉਣਾ ਚਾਹੀਦਾ, ਉਹ ਗੱਲ ਕਿਵੇਂ ਵਾਪਰੀ? ਉਹ ਇਹ ਤਾਂ ਨਹੀਂ ਸੀ ਚਾਹੁੰਦਾ ਕਿ ਮੇਰਾ ਪਿਤਾ ਸ਼ਰਾਬ ਦੇ ਨਸ਼ਿਆਂ ਕਰਕੇ ਬੁੱਢਾ ਹੋ ਜਾਏ, ਕਿਉਂਕਿ ਨਸ਼ੇ ਅੰਦਰੋਂ ਅੰਦਰੀ ਇਨਸਾਨ ਨੂੰ ਖੋਖਲਾ ਕਰ ਦਿੰਦੇ ਨੇ। ਪੈਸੇ ਦੀ ਬਰਬਾਦੀ, ਸਿਹਤ ਦੀ ਬਰਬਾਦੀ, ਘਰ ਦੀ ਸ਼ਾਂਤੀ ਵੀ ਖਤਮ, ਦੁੱਖ ਕਲੇਸ਼ ਵੀ, ਵਿਘਨਾਂ ਮੁਸੀਬਤਾਂ ਵੀ ਆਉਂਦੀਆਂ ਨੇ, ਜ਼ਮੀਨਾਂ ਵੀ ਗਹਿਣੇ ਧਰੀਆਂ ਰਹਿੰਦੀਆਂ ਨੇ, ਕਰਜ਼ਾਈ ਵੀ ਇਨਸਾਨ ਹੋ ਜਾਂਦਾ ਸਿਰਫ ਇੱਕ ਮਾੜੀਆਂ ਅਲਾਮਤਾਂ ਦੇ ਕਾਰਨ। ਉਹੀ ਹਾਲ ਹੋਇਆ ਕਰਤਾਰ ਸਿੰਘ ਦੇ ਪਰਿਵਾਰ ਦਾ, ਜੋ ਕਿ ਇਸ ਕਹਾਣੀ ਦਾ ਵਿਸ਼ਾ ਹੈ। ਆਰਥਿਕ ਮਦਹਾਲੀ, ਆਰਥਿਕ ਪਰੇਸ਼ਾਨੀਆਂ ਪਰਿਵਾਰ ਵਿੱਚ ਕਿਸ ਕਾਰਨ ਆਈਆਂ? ਇੱਕ ਘਰ ਦਾ ਹੈੱਡ ਹੀ ਸੀ ਜਿਹੜਾ ਸੂਝ-ਬੂਝ ਵਾਲਾ ਨਹੀਂ ਸੀ, ਕੌਣ? ਕਰਤਾਰ। ਹਰ ਵੇਲੇ ਖਿੱਜ, ਗੁੱਸੇ ਤੇ ਤਣਾਅ ਦਾ ਮਾਹੌਲ ਬਣਿਆ ਰਹਿੰਦਾ, ਕਿਉਂਕਿ ਨਸ਼ਿਆਂ ਵਿੱਚ ਗੁੜੋ ਚ ਰਹਿੰਦਾ ਸੀ। ਹੌਲੀ ਹੌਲੀ ਕਰਜ਼ਾ ਉਸਦੇ ਸਿਰ ਤੇ ਚੜ੍ਹਦਾ ਗਿਆ। ਜਗੀਰ ਕੌਰ ਚਾਹੁੰਦਿਆਂ ਹੋਇਆਂ ਵੀ ਦਰਿਆ ਵਿੱਚ ਜਾਂ ਖੂਹ ਵਿੱਚ ਡੁੱਬ ਕੇ ਨਹੀਂ ਸੀ ਮਰ ਸਕੀ। ਉਹਨੇ ਬੜੀ ਵਾਰੀ ਪਲਾਨ ਕੀਤਾ, ਕਿੰਨੇ? ਜਗੀਰ ਕੌਰ ਨੇ, ਕਿ ਮੈਂ ਡੁੱਬ ਕੇ ਮਰ ਜਾਣਾ, ਮੈਨੂੰ ਅਜਿਹੀ ਨਰਕ ਵਾਲੀ ਜ਼ਿੰਦਗੀ ਨਹੀਂ ਚਾਹੀਦੀ, ਕਿਉਂਕਿ ਮੇਰਾ ਪਤੀ ਸ਼ਰਾਬੀ ਹੈ ਤੇ ਮੇਰੇ ਬੱਚੇ ਵੀ ਵਿਚਾਰੇ ਕਿੱਦਾਂ ਸਾਰਾ ਦਿਨ ਸਹਿਮੇ ਸਹਿਮੇ ਰਹਿੰਦੇ ਨੇ। ਮੀਨਸ ਅਮਰੀਕ, ਮਹਿੰਦਰ, 2 ਕੁੜੀਆਂ ਵੀ ਸਨ ਜਿਹੜੀਆਂ ਉਹਨੇ ਬਾਅਦ ਚ ਵਿਆਹ ਦਿੱਤੀਆਂ। ਘਰ ਵਿੱਚ ਹੀ ਹਰ ਘੜੀ ਗੋਤੇ ਖਾਂਦੀ, ਡੁੱਬਦੀ ਮਰਦੀ ਰਹਿੰਦੀ, ਕੌਣ? ਪਤਨੀ ਜਗੀਰ ਕੌਰ। ਆਪਸ ਵਿੱਚ ਤਣੇ ਤਣੇ ਰਹਿੰਦੇ, ਆਪਸ ਵਿੱਚ ਕੀ ਪਿਆਰ ਰਹਿਣਾ ਪਤੀ ਪਤਨੀ ਦਾ ਜਾਂ ਪਰਿਵਾਰ ਦਾ, ਜਦ ਘਰ ਦਾ ਹੈੱਡ ਹੀ ਇੱਦਾਂ ਦਾ ਮਾੜੀਆਂ ਆਦਤਾਂ ਦੇ ਵਿੱਚ ਪਿਆ ਹੋਵੇ। ਰੱਤਾਂ ਕੋ ਰਗੜ ਲੱਗਣ ਤੇ ਉਹਨਾਂ ਵਿਚਲਾ ਬਾਰੂਦ ਜਿਵੇਂ ਫਟ ਜਾਣ ਲਈ ਕਾਲਾ ਰਹਿੰਦਾ, ਤੇ ਇਹ ਬਾਰੂਦ ਉਸ ਦਿਨ ਫਟ ਪਿਆ ਜਦੋਂ ਵੱਡੀ ਕੁੜੀ ਬੰਸੋ ਦਾ ਸਾਕ ਅਗਲਿਆਂ ਇਸ ਲਈ ਛੱਡ ਦਿੱਤਾ ਕਿ ਕੁੜੀ ਦਾ ਪਿਓ ਅਮਲੀਰ। ਕਹਿੰਦੇ ਇੱਕ ਸਮਾਂ ਆਇਆ, ਫਿਰ ਅਮਰੀਕ ਗੱਲਾਂ ਯਾਦ ਕਰਦਾ ਕਿ ਜਦੋਂ ਵੱਡੀ ਭੈਣ ਦਾ ਰਿਸ਼ਤਾ ਹੋਣਾ ਸੀ, ਬੰਸੋ, ਵੱਡੀ ਭੈਣ ਦਾ ਨਾਮ ਕੀ ਆਇਆ? ਬੰਸੋ, ਵੱਡੀ ਕੁੜੀ, ਕਰਤਾਰ ਦੀ ਵੱਡੀ ਕੁੜੀ ਹੈ। ਕਰਤਾਰ ਦੀਆਂ 3 ਕੁੜੀਆਂ ਨੇ, 2 ਪੁੱਤਰ ਨੇ, ਵੱਡੀ ਕੌਣ ਹੈ? ਬੰਸੋ, ਜਿਹਦਾ ਨਾਮ ਆਇਆ ਕਹਾਣੀ ਚ। 2 ਕੁੜੀਆਂ ਦੇ ਵਿਆਹ ਕਰਕੇ ਗਿਆ, ਤੀਸਰੀ ਕੁੜੀ ਅਜੇ 7ਵੀਂ ਚ ਪੜ੍ਹਦੀ ਹੈ ਜਦੋਂ ਕਰਤਾਰ ਚੱਲ ਵਸਿਆ, ਤੇ ਛੋਟਾ ਭਰਾ ਮਹਿੰਦਰ ਹੈ, ਉਸ ਦੀ ਜ਼ਿੰਮੇਵਾਰੀ ਵੀ ਅਮਰੀਕ ਤੇ ਆ ਗਈ ਹੈ। ਕਹਿੰਦਾ ਉਸਦਾ ਰਿਸ਼ਤਾ ਟੁੱਟ ਗਿਆ ਸੀ, ਉਹ ਤਾਂ ਦੁਬਾਰਾ ਹੋਇਆ ਰਿਸ਼ਤਾ। ਦੇਖੋ ਘਰ ਦਾ ਵਿੱਚ ਪਿਤਾ ਜਿਹੜਾ ਹੈ ਅਮਲੀ ਹੋਏ ਤਾਂ ਰਿਸ਼ਤੇ ਵੀ ਨਹੀਂ ਹੁੰਦੇ। ਅਮਰੀਕ ਇਸ ਗੱਲੋਂ ਖਿੱਚ ਕੇ ਝਗੜਿਆ ਵੀ ਸੀ ਉਦੋਂ, ਕਿਉਂਕਿ ਅਮਰੀਕ ਜਵਾਨ ਹੈ, ਉਹ ਝਗੜਿਆ ਕਿ ਕਰਤਾਰ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਆਪਦੇ ਪਿਓ ਦੀ ਜਾਇਦਾਦ ਖਾਂਦਾ,
ਉਹਨੇ ਕੀ ਕਿਹਾ ਸੀ ਅਮਰੀਕ ਨੇ ਕਿ ਪਿਤਾ ਜੀ ਗੱਲਾਂ ਚੱਚਦੀਆਂ ਨਹੀਂ ਆ ਕਿ ਦਾਦਾ ਜੀ ਪੈਸੇ ਇੰਨੀ ਮਿਹਨਤਾਂ ਨਾਲ ਭੇਜਦੇ ਨੇ ਤੇ ਤੁਸੀਂ ਰੋੜ ਦਿੰਦੇ ਹੋ। ਕਹਿੰਦਾ ਤੈਨੂੰ ਕੀ ਆ, ਆਪਣੇ ਪੁੱਤਰ ਦੇ ਨਾਲ ਬਹਿਸ ਕੀਤੀ ਸੀ ਉਹਨੇ, ਉਹਨੂੰ ਉਹ ਵਕਤ ਯਾਦ ਆ ਰਿਹਾ ਅਮਰੀਕ ਸਿੰਘ ਨੂੰ। ਮੈਂ ਜਦਾਦ ਆਪਣੇ ਪਿਤਾ ਦੇ ਖਾਂਦਾ ਹੋਏ, ਮੈਂ ਨੀ ਕਿਸੇ ਦਾ ਹੋਰ ਦਾ ਗਾਲੀ ਗਲੋਚ ਕੱਢ ਕੇ ਕਹਿੰਦਾ ਤੂੰ ਮੈਨੂੰ ਕੀ ਦਿੰਦਾ, ਕਦੇ ਟਕਾ ਵੀ ਮੇਰੇ ਹੱਥ ਤੇ ਧਰਿਆ ਆਪਣੇ ਪੁੱਤਰ ਨੂੰ ਕਹਿੰਦਾ। ਜਦਕਿ ਪੁੱਤਰ ਜਦੋਂ ਕੁਆਰੇ ਹੋਣ ਮਾਂ ਬਾਪ ਦਾ ਫਰਜ਼ ਬਣਦਾ ਕਿ ਪੁੱਤਰਾਂ ਨੂੰ ਐਸ਼ ਕਰਾਉਣੀ ਹੈ, ਪੁੱਤਰਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਨੇ। ਇੱਥੇ ਪੁੱਤਰ ਨੂੰ ਅੱਗੋਂ ਪੈਂਦਾ ਉਹ ਬਣਿਆ ਫਿਰਦਾ ਵੱਡਾ ਦਨਾ। ਤੇ ਅਮਰੀਕ ਚੁੱਪ ਕਰ ਗਿਆ, ਭਾਵੇਂ ਉਹ ਆਪਣੀ ਅੱਧੀ ਤਨਖਾਹ ਕਰ ਦਿੰਦਾ ਸੀ, ਇਹ ਨਹੀਂ ਪਤਾ ਕਿ ਉਹ ਅੱਧੀ ਤਨਖਾਹ ਕਿਹਨੂੰ ਦਿੰਦਾ, ਆਪਣੀ ਮਾਂ ਨੂੰ। ਇਸੇ ਗੱਲ ਤੇ ਵੀ ਖਿੱਝ ਸੀ ਨਾ ਕਿ ਮੈਨੂੰ ਕਿਉਂ ਨੀ ਲਿਆ ਕੇ ਦਿੰਦਾ, ਮਾਂ ਨੂੰ ਕਿਉਂ ਪਕੜਾਉਂਦਾ। ਉਹਨੂੰ ਤਾਂ ਪਤਾ ਹੈ ਜਿਵੇਂ ਮੈਂ ਇਹਨੂੰ ਦਿੱਤੀ ਇਹਨੇ ਤਾਂ ਫਿਰ ਸ਼ਰਾਬ ਦੇ ਨਸ਼ੇ 'ਚ ਹੀ ਰੋੜ ਦੇਣੀ, ਜਿਵੇਂ ਦਾਦੇ ਦੀ ਕਮਾਈ ਆਉਂਦੀ ਇਹਨੇ ਸਾਰੀ ਰੋੜ ਦਿੱਤੀ। ਤੇ ਹੁਣ ਬਾਹਰੋਂ ਕਮਾਈ ਆਉਣੀ ਬੰਦ ਹੋ ਗਈ ਸੀ ਕਿਉਂਕਿ ਦਾਦਾ ਜੀ ਚੱਲ ਵਸੇ ਸਨ, ਅਮਰੀਕ ਦੇ ਦਾਦਾ ਜੀ ਚੱਲ ਵਸੇ ਸਨ, ਬਾਹਰੋਂ ਕਮਾਈ ਆਉਣੀ ਬੰਦ ਹੋ ਗਈ ਸੀ। ਪਰ ਕਰਤਾਰ ਨੂੰ ਇਸ ਗੱਲ ਦਾ ਵੀ ਇਤਰਾਜ਼ ਸੀ ਕਿ ਉਹ ਤਨਖਾਹ ਆਪਣੀ ਮਾਂ ਦੇ ਹੱਥ 'ਤੇ ਧਰਦਾ, ਉਸਨੂੰ ਕਿਉਂ ਨਹੀਂ ਦਿੰਦਾ। ਇਸ ਲਈ ਉਸਦੇ ਉੱਤੇ ਇਸਦਾ ਕੋਈ ਅਹਿਸਾਨ ਨਹੀਂ ਹੈ ਵੀ ਪੁੱਤਾ ਤੇਰੀ ਆਈ ਮੈਂ ਮਰ ਜਾਂਦੀ। ਹੁਣ ਕਹਾਣੀ ਫਿਰ ਉੱਥੇ ਆ ਗਈ ਜਿਸ ਦਿਨ ਭੋਗ ਪਿਆ। ਹੁਣ ਉਹ ਦਾਦੀ ਬੁੱਢੜੀ ਹੈ ਨਾ ਜਿਹੜੀ ਕਿਰਨੇ ਪਾਉਂਦੀ ਹੈ, ਕਿਹਦੇ ਜਾਣ ਤੇ, ਕਰਤਾਰ ਦੇ ਜਾਣ ਤੇ, ਵੀ ਮੈਨੂੰ ਤੂੰ ਰੋਲਣ ਜੋਗੇ ਛੱਡ ਗਿਆ ਵੀ ਮੇਰਿਆ ਛਿੰਦਾ ਪੁੱਤਾ, ਭਾਵੇਂ ਮਾੜਾ ਸੀ ਪਰ ਉਹਨੂੰ ਛਿੰਦਾ ਪੁੱਤ ਕਹਿੰਦੀ ਹੈ। ਕੌਣ ਦਾਦੀ? ਮੰਜੀ ਤੇ ਹੱਡੀਆਂ ਦੀ ਮੁੱਠ ਬਣੀ ਬੁੱਢੜੀ ਦਾਦੀ ਨੇ ਕੀਰਨੇ ਪਾਉਣੇ ਸ਼ੁਰੂ ਕਰ ਦਿੱਤੇ। ਦੂਜੀਆਂ ਮੰਜੀਆਂ ਤੋਂ ਕੁੜੀਆਂ ਨੇ ਵੀ ਸਿਸਕਣਾ ਸ਼ੁਰੂ ਕਰ ਦਿੱਤਾ। ਕਿਹੜੀਆਂ ਕੁੜੀਆਂ ਨੇ? ਜਿਹੜੀਆਂ ਦੋ ਵਿਆਹੇ ਘਰੋਂ ਸਹੁਰੇ ਘਰੋਂ ਆਈਆਂ ਹੋਈਆਂ ਤੇ ਇੱਕ ਛੋਟੀ ਕੁੜੀ ਹੈ। ਕਮਲੀਆਂ ਤੁਸੀਂ ਕਿਉਂ ਰੋਂਦੀਆਂ ਜੇ, ਤੁਹਾਡੇ ਵੀਰ ਜਿਉਂਦੇ ਰਹਿਣ, ਤੁਹਾਨੂੰ ਕਿਸ ਗੱਲ ਦਾ ਘੱਟ ਆ? ਜਗੀਰ ਕੌਰ ਨੇ ਰੋਂਦੀਆਂ ਕੁੜੀਆਂ ਨੂੰ ਬੁੱਕਲ ਵਿੱਚ ਲੈ ਲਿਆ, ਮਾਂ ਨੇ ਬੁੱਕਲ ਵਿੱਚ ਲੈ ਲਿਆ, ਨਹੀਂ ਜਿਹੜਾ ਜਾਣ ਵਾਲਾ ਸੀ ਚਲਾ ਗਿਆ, ਤੁਸੀਂ ਕਿਉਂ ਰੋਂਦੀਆਂ, ਤੁਹਾਡੇ ਭਰਾ ਜਿਉਂਦੇ ਰਹਿਣ, ਅਮਰੀਕ ਤੇ ਮਹਿੰਦਰ ਤੁਹਾਡਾ ਸਾਰੇ ਕਾਰਜ ਰਾਸ ਕਰਨਗੇ। ਇਹ ਹੌਸਲਾ ਉਹਨਾਂ ਨੂੰ ਦਿੱਤਾ ਜਾ ਰਿਹਾ। ਹੁਣ ਕਹਾਣੀ ਫਿਰ ਉੱਥੇ ਹੀ ਆ ਗਈ। ਬਾਕੀ ਆਪਾਂ ਕੱਲ੍ਹ ਦੀ ਕਲਾਸ 'ਚ ਰੀਡ ਕਰਾਂਗੇ, ਬਟ ਨੈਕਸਟ ਕਲਾਸ ਤੁਸੀਂ ਕਹਾਣੀ ਇੱਕ ਵਾਰੀ ਅੱਛੀ ਤਰ੍ਹਾਂ ਪੜ੍ਹਨੀ ਹੈ ਸਭ ਬੱਚਿਆਂ ਨੇ, ਔਰ ਕੁਸ਼ਚਨ ਆਂਸਰ ਫਰੇਮ ਕਰਨੇ, ਠੀਕ ਹੈ ਬੱਚੇ? ਨਾਲ ਦੀ ਨਾਲ ਹੋਮਵਰਕ ਕੰਪਲੀਟ ਕਰਿਆ ਕਰੋ 10th ਕਲਾਸ ਸਟੂਡੈਂਟ, ਠੀਕ ਹੈ ਬੱਚੇ? ਨਾਲ ਦੀ ਨਾਲ ਰਿਵਾਈਜ਼। ਇਸ ਤਰ੍ਹਾਂ ਗੱਲ ਨਹੀਂ ਬਣਨੀ ਕਿ ਕਲਾਸ 'ਚ ਵੀ ਤੁਸੀਂ ਅੱਛੇ ਲਿਸਨਰ ਬਣ ਕੇ ਕਹਾਣੀ ਨਹੀਂ ਸੁਣਦੇ। ਜਦ ਤੱਕ ਤੁਸੀਂ ਕਹਾਣੀ ਰੀਡ ਨਹੀਂ ਕਰੋਗੇ, 1 ਮਾਰਕ ਕੁਸ਼ਚਨ ਕਿਸ ਤਰ੍ਹਾਂ ਕਰੋਗੇ, 2 ਮਾਰਕਸ ਕੁਸ਼ਚਨ ਕਿੱਦਾਂ ਫਰੇਮ ਕਰੋਗੇ, ਠੀਕ ਹੈ ਬੱਚੇ? ਕਹਾਣੀ ਅੱਛੀ ਤਰ੍ਹਾਂ ਰੀਡ ਕਰਨੀ ਹੈ ਤੁਸੀਂ। ਥੈਂਕ ਯੂ ਸੋ ਮਚ।